मक्के के पहाड़ पे थे बकरियां जो है खड़ा है ते नहर ने आ के बकरियां पे हमला कर दिया है ये नहर ने आ के बकरियां पे हमला किया है जट बड़ा हो गया है मक्के का आजड़ी है उन्हें डंडका मार दे वो बकरी जड़ी है अपनी नहर को खवा के दी जब बकरी छुड़वा के दी तो जो नहर है ऊंची पहाड़ के ऊपर बांध दिया है ਮੈਂ ਤੇ ਦੇਖਾ ਬੈਠੇ ਥੋੜ੍ਹੀ ਦੇਰ ਦੇ ਬਾਅਦ ਆਖਣ ਲੱਗਾ ਅੱਲਾਹ ਦੇ ਬੰਦਿਆ ਕਾਫੀ ਦੇਰ ਤੋਂ ਭੁੱਖਾ ਹਾਂ ਅੱਲਾਹ ਰੋਜ਼ੀ ਦਿੱਤੀ ਖਾਸੀ ਦੀ ਸੁਭਾਨ ਅੱਲਾਹ ਦੇ ਕੋਈ ਖਾਸੀ ਦੀ ਛੋਟੀ ਸੱਟ ਦੇ ਕੰਨਾਂ ਤੋਂ ਹੱਥ ਲੈ ਖੜੇ ਅੱਜ ਤੋਬਾ ਕੋਈ ਕਿਆਮਤ ਆ ਗਈ ਏ ਕਿ ਜਾਨਵਰ ਵੀ ਬੋਲਣ ਪੈ ਗਏ ਅੱਜ ਕਮਲਿਆ ਕਿਆਮਤ ਨਹੀਂ ਆ ਗਈ ਮੱਕੇ ਦੇ ਵਿੱਚ ਆਮਨਾ ਦਾ ਲਾਲ ਸੁਭਾਨ ਅੱਲਾਹ बड़ी खुशी नसीबी है सारी जिंदगी दे विच महबूब दी आमद नसीब थी दिल दड़ करे दे आमद लाल देखा पर दर ई गाल दे अगर वैना तब पिछो मडे बकरी खा वैसे दिल दड़ करे दे ते ओ आके बैठे दे ही ताड़ दे हां पर सुन ऐ अल्लाह दा बंदा जे तू वैने आमद लाल नु देखण साल ना बल्ले साल ना बल्ले ਕਦਾ ਨੌਕਰ ਬੰਦ ਤੇਰੇ ਬੱਗੇ ਚੁਗੇ ਸੁਭਾਨ ਅੱਲਾਹ ਆ ਜੀ ਨਾ ਨੇ ਜਾਨਵਰ ਖੁਸ਼ੀਆਂ ਮਨਾਵੇ ਨੇ ਬੰਦੇ ਖੁਸ਼ੀਆਂ ਦਾ ਮਨਾਵੇ ਸੁਭਾਨ ਤੂੰ ਤਾਂ ਜਾਨਵਰ ਨਾ ਕੋ ਭੈੜਾ ਨਹੀਂ ਕਰਦਾ ਅੱਲਾਹ ਨਸੀਬ ਹੈ ਸਭ ਦਾ ਬੇਸ਼ੱਕ ਇਹ ਹਜ਼ੂਰ ਦੀ ਆਮਦ ਦੀ ਖੁਸ਼ੀ ਮੰਨੇ ਨੇ ਅੱਲਾਹ ਤਾਲਾ ਇਹ ਸਾਡੀ ਥੋੜੀ ਕਾ ਬਸ਼ਰ ਬਾਰ ਕੇ ਤੁਮ ਲੋਗੋ ਦੇ ਮਕਬੂਲ ਕਰਵਾਵੇ ਅੱਲਾਹ ਸਭ ਦਾ ਆਇਆ ਆਪਣੀ ਬਾਰ ਕੇ ਤੁਮ ਲੋਗੋ ਦੇ ਮਕਬੂਲ ਕਰਵਾਵੇ ਅੱਲਾਹ ਸਭ ਦੀ ਹਾਜ਼ਰੀ ਆਪਣੀ ਬਾਰ ਕੇ ਤੁਮ ਲੋਗੋ ਦੇ ਮਕਬੂਲ ਕਰਵਾਵੇ सारे हजरत यकी बंदो के दूर कर दो सलाम के सेवा दुआ करें मुस्तफा जाने रहमत तेरा तो सलाम समय बस में जा
ਦੇ ਉੱਤੇ ਜਾਮਾ ਮਸਜਿਦ ਦੇ ਵਿੱਚ ਕਿਤਾਬ ਹੋਸੀ ਮਿਲਾਦੇ ਬਾਅਦ ਹੋਸੀ ਜਿਹਦੇ ਵਿੱਚ ਖਸੂਸੀ ਕਿਤਾਬ ਕੀ ਸੈਦ ਅਹਿਮਦ ਰਜ਼ਾ ਸ਼ਾਹ ਸਾਹਿਬ ਬੁਖਾਰੀ ਔਰ ਸ਼ਾਕਾ ਨੇ ਹਜ਼ਰਤ ਬਾਕੀ ਵੀ ਆਪਣੇ ਹਾਜ਼ਰ ਲਵੇ ਸਨ ਸਾਰੇ ਹਜ਼ਰਤ ਨੂੰ ਗੁਜ਼ਾਰਿਸ਼ ਹੈ ਕਿ ਮਹਿਫਲ ਪਾਕ ਦੇ ਵਿੱਚ ਸ਼ਿਰਕਤ ਕਰਨ ਸਾਰੇ ਹਜ਼ਰਤ ਤਸ਼ਰੀਫ ਕਰਵਾਉਣ।